अस्तीफा की दिता भरावो, एक जिहड़ा लोक घोल आ संघर्ष ओनू ठंडा पाउण खातर दिता भरावो। सहुरे नू कहिंदी आ भी मैं तेरे मुंडे नू तलाक देता पर सहुरे नाल मेरा वरत वरतेवा उवीं आ। अस्तीफा दिता भरावो पर मोदी नू कहिंदी मेरा वरत वरतेवा तेरे नाल उवीं आ। आपदा सुन ले इतों भी CID हरसिमरत कौर नू जांदी हो भरावो, कैप्टन नू भी जांदी हो। तेरा नाता तोड़ना, तेरा उन्हां नाल रिश्ता तोड़ना जिहड़ी मेन गल आ, भाजपा नाल रिश्ता तोड़ तां तेरा अस्तीफा जां तेरा तलाक आ उह फेर मन्निया जाऊगा भरावो। जिहड़ा शिवदे किन्नी आ इह तां अस्तीफा देगी, हुण जिहड़ा चढ़दे किन्नी आ कैप्टन अमरिंदर सिंह ਇਹ ਦੇਖੋ ਕਿੱਦੇ ਅਸਤੀਫਾ ਦਿੰਦਾ। ਖੇਤੀ ਆਰਡੀਨੈਂਸਾਂ ਨੂੰ ਲੈ ਕੇ ਪੰਜਾਬ 'ਚ ਕਿਸਾਨਾਂ ਨੇ ਦੋ ਮੋਰਚੇ ਲਗਾਏ ਹੋਏ ਨੇ, ਇੱਕ ਬਾਦਲਾਂ ਦੇ ਘਰ ਮੂਹਰੇ ਅਤੇ ਦੂਜਾ ਕੈਪਟਨ ਸਾਹਿਬ ਦੇ ਸ਼ਹਿਰ ਪਟਿਆਲਾ 'ਚ। ਭਾਵੇਂ ਹਰਸਿਮਰਤ ਕੌਰ ਬਾਦਲ ਨੇ ਖੇਤੀ ਆਰਡੀਨੈਂਸਾਂ ਦਾ ਵਿਰੋਧ ਕਰਦਿਆਂ ਅਸਤੀਫਾ ਦੇ ਦਿੱਤਾ ਏ, ਪਰ ਕਿਸਾਨਾਂ ਵੱਲੋਂ ਅਸਤੀਫੇ ਦੇ ਨਾਲ ਨਾਲ ਮੋਦੀ ਸਰਕਾਰ ਨਾਲ ਨਾਤਾ ਵੀ ਤੋੜਨ ਦੀ ਮੰਗ ਕੀਤੀ ਜਾ ਰਹੀ ਹੈ। ਅਤੇ ਪੰਜਾਬ ਦੇ ਇੱਕ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਇਹਨਾਂ ਲੀਡਰਾਂ ਤੋਂ ਅੱਕੇ ਇੱਕ ਕਿਸਾਨ ਵੀਰ ਦੀ ਗੁਰੂ ਘਰ ਦੇ ਸਪੀਕਰ 'ਚੋਂ ਲੋਕਾਂ ਨੂੰ ਅਪੀਲ ਕਰਦਿਆਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਆਓ ਤੁਸੀਂ ਵੀ ਸੁਣੋ ਪਹਿਲਾਂ ਇਹ ਵਾਇਰਲ ਵੀਡੀਓ। ਫਤਿਹ ਤੋਂ ਉਪਰੰਤ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਧਿਆਨ ਦੇਣ ਦੀ, ਕਿਰਪਾਲਤਾ ਕਰਨੀ। ਆਪ ਨੂੰ ਪਤਾ ਹੀ ਆ ਦੋ ਮੋਰਚੇ ਲੱਗੇ ਨੇ, ਇੱਕ ਪਿੰਡ ਬਾਦਲ ਬਾਦਲ ਦੇ ਵਾਰ ਮੂਹਰੇ, ਇੱਕ ਕੈਪਟਨ ਅਮਰਿੰਦਰ ਸਿੰਘ ਉਹਦੇ ਸ਼ਹਿਰ ਦੇ ਵਿੱਚ ਉੱਡਾ ਗਰਾਊਂਡ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਕੋਲ। ਇਸ ਕਰਕੇ ਮੋਰਚੇ ਆਪਣੇ ਭਰਾਵੋ ਪੂਰੇ ਭਖੇ ਹੋਏ ਆ। ਜਿਹੜਾ ਆਪਾਂ ਪਰਸੋਂ ਲੌਸਮੈਂਟ ਬੋਲੀ ਸੀ ਵੀ ਅੱਜ ਸਰਕਾਰਾਂ ਦੀ ਰੇਸ 'ਤੇ ਪੈਰ ਰੱਖਾਂਗੇ ਭਰਾਵੋ, ਉਹ ਧੂੰਆਂ ਮਾਰਨਗੀਆਂ। ਇੱਥੇ ਹਰਸਿਮਰਤ ਕੌਰ ਬੀਬਾ ਇਹਨੇ ਧੂੰਆਂ ਕੱਲ੍ਹ ਮਾਰਿਆ ਭਰਾਵੋ, ਉਹਨੇ ਅਸਤੀਫਾ ਦਿੱਤਾ। ਅਸਤੀਫਾ ਕੀ ਦਿੱਤਾ ਭਰਾਵੋ, ਇੱਕ ਜਿਹੜਾ ਲੋਕ ਘੋਲ ਆ ਸੰਘਰਸ਼ ਉਹਨੂੰ ਠੰਡਾ ਪਾਉਣ ਖਾਤਰ ਦਿੱਤਾ ਭਰਾਵੋ। ਮੇਰੇ ਕਹਿਣ ਦਾ ਭਾਵ ਵੀ ਸਹੁਰੇ ਨੂੰ ਕਹਿੰਦੀ ਆ ਵੀ ਮੈਂ ਤੇਰੇ ਮੁੰਡੇ ਨੂੰ ਤਲਾਕ ਦਿੱਤਾ ਪਰ ਸਹੁਰੇ ਨਾਲ ਮੇਰਾ ਵਰਤ ਵਰਤੇਵਾ ਉਵੀਂ ਆ। ਅਸਤੀਫਾ ਦਿੱਤਾ ਭਰਾਵੋ ਪਰ ਮੋਦੀ ਨੂੰ ਕਹਿੰਦੀ ਮੇਰਾ ਵਰਤ ਵਰਤੇਵਾ ਤੇਰੇ ਨਾਲ ਉਵੀਂ ਆ। ਇਹ ਹਰਸਿਮਰਤ ਕੌਰ ਆਪਦਾ ਸੁਣ ਲਏ ਇੱਥੋਂ ਵੀ CID ਹਰਸਿਮਰਤ ਕੌਰ ਨੂੰ ਜਾਂਦੀ ਹੋਊ ਭਰਾਵੋ, ਕੈਪਟਨ ਨੂੰ ਵੀ ਜਾਂਦੀ ਹੋਊ। ਤੇਰਾ ਨਾਤਾ ਤੋੜਨਾ, ਤੇਰਾ ਉਹਨਾਂ ਨਾਲ ਰਿਸ਼ਤਾ ਤੋੜਨਾ ਜਿਹੜੀ ਮੇਨ ਗੱਲ ਆ, ਭਾਜਪਾ ਨਾਲ ਰਿਸ਼ਤਾ ਤੋੜ ਤਾਂ ਤੇਰਾ ਅਸਤੀਫਾ ਜਾਂ ਤੇਰਾ ਤਲਾਕ ਆ ਉਹ ਫੇਰ ਮੰਨਿਆ ਜਾਊਗਾ ਭਰਾਵੋ। ਇਹਦਾ ਅਸਤੀਫਾ ਨਹੀਂ, ਇਹ ਡਰਾਮੇਬਾਜ਼ੀ ਕਰਦੀ ਆ। ਨਾਲ ਹੀ ਇਸ ਕਰਕੇ ਅੱਜ ਆਪਣਾ ਉੱਥੋਂ ਵੱਡਾ ਐਲਾਨ ਹੋਇਆ, 5 ਦਿਨਾਂ ਦਾ ਮੋਰਚਾ ਅੱਗੇ ਵਧਾਤਾ, 25 ਤਰੀਕ ਤਾਈਂ ਚੱਲੂ ਭਰਾਵੋ। ਇਹ ਤਾਂ ਜਿਹੜਾ ਸ਼ਿਵਦੇ ਕਿੰਨੀ ਆ ਇਹ ਤਾਂ ਅਸਤੀਫਾ ਦੇਗੀ, ਹੁਣ ਜਿਹੜਾ ਚੜ੍ਹਦੇ ਕਿੰਨੀ ਆ ਕੈਪਟਨ ਅਮਰਿੰਦਰ ਸਿੰਘ ਇਹ ਦੇਖੋ ਕਿੱਦੇ ਅਸਤੀਫਾ ਦਿੰਦਾ। ਰੇਸ 'ਤੇ ਪੈਰ ਇਹਦੀ 'ਤੇ ਵੀ ਪੂਰਾ ਭਰਾਵੋ, ਰੇਸ 'ਤੇ ਪੈਰ ਤਾਂ ਧਰਿਆ ਜਾਊ ਤੁਹਾਡੇ ਸਹਿਯੋਗ ਨਾਲ, ਜੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਹ ਮੋਰਚੇ 'ਚ ਸ਼ਮੂਲੀਅਤ ਪਾਓਗੇ ਤਾਂ ਜੋ ਮੋਰਚੇ ਆਪਣੇ ਸਫਲ ਹੋਣੇ ਆ। ਪਹਿਲੀ ਗੱਲ ਤਾਂ ਤੁਸੀਂ ਵਧਾਈ ਦੇ ਪਾਤਰ ਹੋ ਜਿਹੜਾ ਅਸਤੀਫਾ ਦਿੱਤਾ, ਇਹਨੇ ਨਹੀਂ ਦਿੱਤਾ ਭਰਾਵੋ, ਪਹਿਲਾਂ ਵੀ ਦੇ ਸਕਦੀ ਸੀ, ਇਹਦੀ ਬਾਹ ਨੂੰ ਵਟਾ ਦੇ ਕੇ ਅਸਤੀਫਾ ਦਿੱਤਾ। ਯਾਨੀ ਕਿ ਅਸੀਂ ਗੁਰਦੁਆਰਾ ਸਾਹਿਬ 'ਚੋਂ ਇਹ ਬਾਹ ਨੂੰ ਵਟੇ ਵਾਲੀ ਗੱਲ ਚੰਗੀ ਨਹੀਂ ਕਹਿ ਸਕਦੇ, ਉਹ ਵੀ ਔਰਤ ਭੈਣ ਆ ਪਰ ਔਰਤ ਭੈਣ ਵਾਲਾ ਸਲੂਕ ਨਹੀਂ ਰੱਖਦੀ। ਉਹ 2007 ਦੇ ਵਿੱਚ ਜਦੋਂ ਸਰਕਾਰ ਆਈ ਆ
साड़ी आंगनवाड़ी वालिया साड़िया मैडम टीचर साड़िया नर्सा ये हरसिमरत कौर के हुक्मां नाल कुटियां गई सी तां जो कह सकते हैं असी इहदे जिहड़े लोग संघर्ष ने इन्हां ने वटा दिता वाह नूं इह कहण दा फर्ज आ साडा जदों उह साडी औरत आ पंजाब दी भारत दी धी आ ਉਹ ਭਾਰਤ ਦੀਆਂ ਦੂਜੀਆਂ ਮਾਵਾਂ ਭੈਣਾਂ ਨਾਲ ਉਹ ਸਲੂਕਾਂ ਤੋਂ ਨਹੀਂ ਰੱਖਦੀ ਚੁੰਨੀਆਂ ਵਟਾਉਣ ਵਾਲੀ ਇਸ ਕਰਕੇ ਭਰਾਵੋ ਉਦੂ ਬਾਅਦ ਚੁੰਨੀਆਂ ਪਹਿਲਾਂ ਚੁੱਲੀਆਂ ਵਟਾਉਂਦੀ ਆ ਬਾਅਦ ਗੁੱਤਾਂ ਵਟਾਉਂਦੀ ਆ ਪ੍ਰਸ਼ਾਸਨ ਵਾਲਿਆਂ ਤੋਂ ਸਾਡੀ ਆਂਗਣਵਾੜੀ ਭੈਣ ਵਾਲਿਆਂ ਦਾ ਮੈਡਮਾਂ ਦਾ ਟੀਚਰਾਂ ਦਾ ਨਰਸਾਂ ਦਾ ਇਸ ਕਰਕੇ ਭਰਾਵੋ ਉਧਰੋਂ ਭਾਂਡੇ ਮਾਂਜਣ ਵਾਲਾ ਮੋਦੀ ਲੋਕਾਂ ਨੂੰ ਮਾਂਜੀ ਜਾਂਦਾ ਭਰਾਵੋ ਉਹਨੂੰ ਲੋਕਾਂ ਨੂੰ ਮਾਂਜਣਾ ਹਟਾਉਣਾ ਭਾਂਡੇ ਉਹ ਤੋਂ ਮਜਵਾਉਣੇ ਆ ਪੰਜਾਬ ਦਾ ਮਾਹੌਲ ਮੋਰਚਿਆਂ ਨੇ ਇੰਨਾ ਭਖਾਤਾ ਭਰਾਵੋ ਵੱਡੀ ਗਿਣਤੀ ਦੇ ਵਿੱਚ ਤੁਸੀਂ ਮੋਰਚਿਆਂ 'ਚ ਸ਼ਮੂਲੀਅਤ ਪਾਓ ਤਾਂ ਜੋ ਆਪਾਂ ਜਿਹੜੇ ਮੋਰਚੇ ਆ ਸਫਲ ਕਰੀਏ ਅਸੀਂ ਰਾਤ ਉੱਥੇ ਰਹੇ ਹਾਂ ਚਾਰ ਸਵੇਰੇ ਇਹਨਾਂ ਦੀ ਦੇਖੀ ਆ ਗੱਲਬਾਤ ਇਹਨਾਂ ਦੇ ਭਰਾਵੋ ਮੂੰਹ ਤੋਂ ਮੱਖੀ ਨਹੀਂ ਉੱਡਦੇ ਜਿਹੜੇ ਆਲੇ ਦੁਆਲੇ ਪਿੰਡ ਨੇ ਐਡਾ ਵੱਡਾ ਸਹਿਯੋਗ ਦਿੰਦੇ ਨੇ ਹੱਦੋਂ ਵੱਧ ਕੱਲ੍ਹ ਅਸੀਂ ਮਾਨਾ ਵਾਲੇ ਪਿੰਡ ਦੇ ਵਿੱਚ ਦੁੱਧ ਇਕੱਠਾ ਕਰਨ ਗਏ ਜਦੋਂ ਬੇਨਤੀ ਬੋਲੀ ਉਹ ਭਰਾਵੋ ਲੋਕ ਇਸ ਲੋਟ ਦੁੱਧ ਲੈ ਕੇ ਆਏ ਗੁਰਦੁਆਰੇ ਜਿਵੇਂ ਆਪਾਂ ਮੱਛੀ ਵਾਲੇ ਦਿਨ ਬਾਬੇ ਬੂਲੇ ਜਾਂਦੇ ਹੁੰਦੇ ਹਾਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਗੱਲ ਇਕਾਈਆਂ ਨਹੀਂ ਬਣਾਉਂਦੇ ਕਹਿੰਦੇ ਅਸੀਂ ਇਹਨਾਂ ਤੋਂ ਡਰਦੇ ਹਾਂ ਅਸੀਂ ਉਹਨਾਂ ਨੂੰ ਸਵਾਲ ਦਾ ਜਵਾਬ ਦਿੱਤਾ ਵੀ ਮੇਰਾ ਪਿੰਡ ਚਾਓ ਆ ਸਾਡੇ ਵੀ ਪਿੰਡ ਪੀਰਕੋਟ ਸਰਦਾਰਾਂ ਦਾ ਪਿੰਡ ਆ ਉੱਥੇ ਇਕਾਈ ਬਣੀ ਨਹੀਂ ਸਰਦਾਰਾਂ ਦਾ ਜੋ ਛੱਪਾ ਹੁੰਦਾ ਉਹ ਪਿੰਡ ਦੇ ਦੱਬੇ ਕੁਚਲਿਆਂ 'ਤੇ ਹੁੰਦਾ ਪਰ ਭਰਾਵੋ ਛੱਪਾ ਇਹਨਾਂ ਦਾ ਚੱਕਤਾ ਮਾਨਾ ਵਾਲੇ ਪਿੰਡ 'ਚ ਵੀ ਸਵੇਰੇ ਇਕਾਈਆਂ ਬਣਾ ਦਾਂਗੇ ਭਰਾਵੋ ਅਸੀਂ ਇਹ ਤੁਹਾਡਾ ਸਹਿਯੋਗ ਆ ਬਹੁਤ ਵੱਡਾ ਤੜਕੇ ਵੱਡੀ ਗਿਣਤੀ ਦੇ ਵਿੱਚ ਇੱਕ ਕੈਰਿਆਂ ਵਾਲਾ ਖੂਹ ਗੁਰਦੁਆਰਾ ਗੁਰਸਾਗਰ ਸਾਹਿਬ ਇੱਕ ਗੁਰਦੁਆਰਾ ਗੁਰੂਸਾਰ ਸਾਹਿਬ ਮਖਣੀ ਰਾਮ ਦਾ ਡੇਰਾ ਉੱਥੇ ਬੱਸਾਂ ਲੱਗਣਗੀਆਂ ਵੱਡੀ ਗਿਣਤੀ ਦੇ ਵਿੱਚ ਜਾਓ ਭਰਾਵੋ ਤਾਂ ਜੋ ਵਿੱਚ ਕਹਿ ਦਿੰਦੇ ਨੇ ਵੀਰ ਸਾਨੂੰ ਤਾਂ ਕੰਮ ਆ ਜਦੋਂ ਤੁਹਾਡਾ ਕਿੱਤੇ ਹੀ ਖਤਮ ਕਰਤਾ ਕੰਮ ਕਿੱਥੇ ਕਰੋਗੇ ਜਦੋਂ ਟੀਚਰਾਂ ਦੇ ਸਕੂਲ ਹੀ ਵੇਚ ਗਏ ਟੀਚਰ ਉੱਥੇ ਕਿੱਥੇ ਪੜ੍ਹਾਉਣਗੇ ਬਾਹਰਲੀਆਂ ਕੰਪਨੀਆਂ ਦੇ ਹੇਠ ਮਜ਼ਦੂਰੀ ਕਰਨਗੇ ਟੀਚਰ ਵੀ ਇਹ ਹਾਲਾਤ ਇੱਥੋਂ ਦੇ ਹਾਕਮਾਂ ਨੇ ਬਣਾ ਤੇ ਉੱਧਰੋਂ ਕੈਪਟਨ ਦੇਖੋ ਭਰਾਵੋ ਕਿਹੋ ਜਿਹੇ ਸੁਝਾਅ ਦਿੰਦਾ ਕਹਿੰਦਾ ਦਿੱਲੀ ਚੱਲੋ ਮੈਂ ਤੁਹਾਡੇ ਨਾਲ ਚੱਲਦਾ ਇਹਨਾਂ ਨੂੰ ਆਈ ਹਾਂ ਵੀ ਇਹਨਾਂ ਦੇ ਮੋਰਚੇ ਚੁਕਾ ਦਈਏ ਇਹ ਭਰਾਵੋ ਵੰਗਰਾੜੀ ਵਾਲੇ ਮੋਰਚੇ ਚੱਕੇ ਗਏ ਸੀ ਇਹ ਸੱਚੇ ਦਿਲੋਂ ਮੋਰਚੇ ਲੱਗੇ ਹੋਏ ਆ ਇਹ ਜਿੱਤ ਪ੍ਰਾਪਤ ਕਰਕੇ ਲਿਆਉਣਗੇ ਉਹਨਾਂ ਚੱਕਰ ਘਰੇ ਨਹੀਂ ਆਉਂਦੇ ਜਾਨਾਂ ਜਾ ਸਕਦੀਆਂ ਭਰਾਵੋ ਉੱਥੇ ਪਰ ਜਾਣ ਜਾਣ ਵਾਲੀ ਕੋਈ ਬਾਹਲੀ ਵੱਡੀ ਗੱਲ ਨਹੀਂ ਬਿਊਰੋ ਰਿਪੋਰਟ ਚੈਨਲ ਪੰਜਾਬੀ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ ਅਸਤੀਫਾ ਕੀ ਦਿੱਤਾ ਭਰਾਵੋ ਇੱਕ ਜਿਹੜਾ ਲੋਕ ਘੋਲਾ ਸੰਘਰਸ਼ ਉਹਨੂੰ ਠੰਡਾ ਪਾਉਣ ਖਾਤਰ ਦਿੱਤਾ ਭਰਾਵੋ ਸਹੁਰੇ ਨੂੰ ਕਹਿੰਦੀ ਆ ਵੀ ਮੈਂ ਤੇਰੇ ਮੁੰਡੇ ਨੂੰ ਤਲਾਕ ਦਿੱਤਾ ਪਰ ਸਹੁਰੇ ਨਾਲ ਮੇਰਾ ਵਰਤ ਵਰਤੇਵਾ ਉਵੇਂ ਆ ਅਸਤੀਫਾ ਦਿੱਤਾ ਭਰਾਵੋ ਪਰ ਮੋਦੀ ਨੂੰ ਕਹਿੰਦੀ ਮੇਰਾ ਵਰਤ ਵਰਤੇਵਾ ਤੇਰੇ ਨਾਲ ਉਵੇਂ ਹੀ ਆ ਆਪਦਾ ਸੁਣ ਲਏ ਇੱਥੋਂ ਵੀ CID ਹਰਸਿਮਰਤ ਕੌਰ ਨੂੰ ਜਾਂਦੀ ਹੋਊ ਭਰਾਵੋ ਕੈਪਟਨ ਨੂੰ ਵੀ ਜਾਂਦੀ ਹੋਊ ਤੇਰਾ ਨਾਤਾ ਤੋੜਨਾ ਤੇਰਾ ਉਹਨਾਂ ਨਾਲ ਰਿਸ਼ਤਾ ਤੋੜਨਾ ਜਿਹੜੀ ਮੇਨ ਗੱਲ ਆ ਭਾਜਪਾ ਨਾਲ ਰਿਸ਼ਤਾ ਤੋੜ ਤਾਂ ਤੇਰਾ ਅਸਤੀਫਾ ਜਾਂ ਤੇਰਾ ਤਲਾਕ ਆ ਉਹ ਫੇਰ ਮੰਨਿਆ ਜਾਊਗਾ ਭਰਾਵੋ ਜਿਹੜਾ ਸ਼ਿਵ ਦੇ ਕਿੰਨੀ ਆ ਇਹ ਤਾਂ ਅਸਤੀਫਾ ਦੇਗੀ ਹੁਣ ਜਿਹੜਾ ਚੜ੍ਹਦੇ ਕਿੰਨੀ ਆ ਕੈਪਟਨ ਅਮਰਿੰਦਰ ਸਿੰਘ ਇਹ ਦੇਖੋ ਕਿੱਦੇ ਅਸਤੀਫਾ ਦਿੰਦਾ ਅਸਤੀਫਾ ਕੀ ਦਿੱਤਾ ਭਰਾਵੋ ਇੱਕ ਜਿਹੜਾ ਲੋਕ ਘੋਲ ਆ ਸੰਘਰਸ਼ ਉਹਨੂੰ ਠੰਡਾ ਪਾਉਣ ਖਾਤਰ ਦਿੱਤਾ ਭਰਾਵੋ ਸਹੁਰੇ ਨੂੰ ਕਹਿੰਦੀ ਆ ਵੀ ਮੈਂ ਤੇਰੇ ਮੁੰਡੇ ਨੂੰ ਤਲਾਕ ਦਿੱਤਾ ਪਰ ਸਹੁਰੇ ਨਾਲ ਮੇਰਾ ਵਰਤ ਵਰਤੇਵਾ ਉਵੇਂ ਆ ਅਸਤੀਫਾ ਦਿੱਤਾ ਭਰਾਵੋ ਪਰ ਮੋਦੀ ਨੂੰ ਕਹਿੰਦੀ ਮੇਰਾ
वरत प्रतेवा तेरे नाल ओवें ही आ आपदा सुन ले इतों भी सी आई डी हरसिमरत कौर नू जांदी हो भरावो कैप्टन नू भी जांदी हो तेरा नाता तोड़ना तेरा उन्हां नाल रिश्ता तोड़ना जिहड़ी मेन गल आ भाजपा नाल रिश्ता तोड़ तां तेरा इस्तीफा जां तेरा तलाक आ वो फिर मन्या जाऊगा भरावो जिहड़ा शिवदे किन्नी आ इह तां इस्तीफा देगी हुण जिहड़ा चढ़दे किन्नी आ कैप्टन अमरिंदर सिंह ये देखो कितने इस्तीफा दिंदा